ਅੱਜ ਦੀ ਇਸ ਵੀਡੀਓ ਵਿੱਚ ਮੈਂ ਦੱਸਾਂਗਾ ਖਾਂਸੀ, ਬਲਗਮ ਤੇ ਗਲੇ ਦੀ ਖਾਰਸ਼ ਬਾਰੇ। ਨਜ਼ਲੇ ਜ਼ੁਕਾਮ ਦੀ ਤਰ੍ਹਾਂ ਖਾਂਸੀ ਵੀ ਇੱਕ ਕਾਮਨ ਬਿਮਾਰੀ ਹੈ। ਸਾਡੇ ਘਰਾਂ ਪਰਿਵਾਰਾਂ ਵਿੱਚ ਕਿਸੇ ਨਾ ਕਿਸੇ ਨੂੰ ਖਾਂਸੀ ਲੱਗੀ ਹੀ ਰਹਿੰਦੀ ਹੈ। ਖਾਂਸੀ ਦਾ ਮੇਨ ਕਾਰਨ ਹੈ ਆਪਣੇ ਹੱਥਾਂ ਨੂੰ ਸਾਫ਼ ਕੀਤੇ ਬਿਨਾਂ ਹੀ ਕੁਝ ਨਾ ਕੁਝ ਖਾਂਦੇ ਰਹਿਣਾ, ਬਾਜ਼ਾਰੀ ਚੀਜ਼ਾਂ ਨੂੰ ਸਾਫ਼ ਕੀਤੇ ਬਿਨਾਂ ਖਾਣਾ, ਧੂੜ ਮਿੱਟੀ ਜਾਂ ਬਦਲਦੇ ਮੌਸਮ ਵਿੱਚ ਖਾਣ ਪੀਣ ਦਾ ਧਿਆਨ ਨਾ ਰੱਖਣਾ। ਜ਼ਿਆਦਾਤਰ ਲੋਕ ਠੰਡ ਵਿੱਚ ਆਈਸਕ੍ਰੀਮ ਖਾਂਦੇ ਹਨ, ਤਲੀਆਂ ਚੀਜ਼ਾਂ ਖਾ ਕੇ ਤੁਰੰਤ ਬਾਅਦ ਹੀ ਪਾਣੀ ਪੀਣਾ। ਇਸ ਨਾਲ ਵੀ ਖਾਂਸੀ ਠੀਕ ਨਹੀਂ ਹੁੰਦੀ। ਜ਼ਿਆਦਾ ਖਾਂਸੀ ਹੋਣ ਨਾਲ ਛਾਤੀ ਵਿੱਚ ਦਰਦ, ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ। ਜੇਕਰ ਇਹ ਜ਼ਿਆਦਾ ਪੁਰਾਣੀ ਹੋ ਜਾਵੇ ਤਾਂ ਕਾਲੀ ਖਾਂਸੀ ਜਾਂ ਟੀਬੀ ਦਾ ਰੂਪ ਲੈ ਲੈਂਦੀ ਹੈ। ਜੇਕਰ ਦਵਾਈਆਂ ਖਾ ਕੇ ਵੀ ਖਾਂਸੀ ਤੋਂ ਆਰਾਮ ਨਹੀਂ ਆਉਂਦਾ ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ। ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਇਸ ਵਿੱਚ ਮੈਂ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ, ਗਲੇ ਦੀ ਖਾਰਿਸ਼ ਤੇ ਬਲਗਮ ਦਾ ਅਜਿਹਾ ਨੁਸਖਾ ਦੱਸਾਂਗਾ ਜਿਸ ਦੀ 1 ਜਾਂ 2 ਖੁਰਾਕ ਖਾਣ ਨਾਲ ਹੀ ਖਾਂਸੀ ਠੀਕ ਹੋ ਜਾਵੇਗੀ। ਨੁਸਖਾ ਇਸ ਤਰ੍ਹਾਂ ਹੈ, ਨੁਸਖਾ ਨੋਟ ਕਰ ਲਓ। ਇਸ ਨੁਸਖੇ ਨੂੰ ਸਿਤੋਪਲਾਦੀ ਚੂਰਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਨੁਸਖਾ ਬਹੁਤ ਹੀ ਕਾਮਯਾਬ ਹੈ। ਇਸ ਨੂੰ ਬਣਾਉਣ ਦੀ ਵਿਧੀ ਇਸ ਤਰ੍ਹਾਂ ਹੈ। ਦਾਲਚੀਨੀ 5 ਗ੍ਰਾਮ, ਛੋਟੀ ਇਲਾਚੀ ਦਾਣਾ 10 ਗ੍ਰਾਮ, ਮਗਾਂ ਜਿਸ ਨੂੰ ਕਿ ਅਸੀਂ ਪਿਪਲੀ ਵੀ ਕਹਿੰਦੇ ਹਾਂ 20 ਗ੍ਰਾਮ, ਤਵਾਸ਼ੀਰ 40 ਗ੍ਰਾਮ, ਮਿਸ਼ਰੀ 80 ਗ੍ਰਾਮ। ਇਸ ਨੁਸਖੇ ਨੂੰ ਕੁੱਟ ਪੀਸ ਕੇ 1 ਗ੍ਰਾਮ ਚੂਰਨ ਅੱਧਾ ਚਮਚ ਸ਼ਹਿਦ ਵਿੱਚ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਦਾ ਇਸਤੇਮਾਲ ਕਰੋ। ਉੱਪਰੋਂ ਠੰਡਾ ਪਾਣੀ ਨਹੀਂ ਪੀਣਾ। ਇਸ ਚੂਰਨ ਨਾਲ ਜੰਮੀ ਬਲਗਮ, ਪੁਰਾਣੀ ਤੋਂ ਪੁਰਾਣੀ ਖਾਂਸੀ ਤੇ ਗਲੇ ਦੀ ਖਾਰਿਸ਼ ਬਿਲਕੁਲ ਹੀ ਠੀਕ ਹੋ ਜਾਵੇਗੀ। ਸਾਨੂੰ ਠੰਡੀਆਂ ਚੀਜ਼ਾਂ, ਕੋਲਡ ਡਰਿੰਕ ਦਾ ਪਰਹੇਜ਼ ਕਰਨਾ ਚਾਹੀਦਾ ਹੈ। ਖੱਟੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਚਿਕਨਾਈ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਬੰਦ ਕਰ ਦੇਣਾ ਚਾਹੀਦਾ ਹੈ। ਦਹੀਂ, ਲੱਸੀ, ਇਮਲੀ ਦਾ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਪਰਹੇਜ਼ ਕਰਨ ਤੇ ਦਵਾਈ ਖਾਣ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ, ਬਲਗਮ ਠੀਕ ਹੋ ਜਾਵੇਗੀ। ਅਗਰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।